अज मिति 23 नवंबर 2021 ब्लॉक बटाला 2 का ब्लॉक पद्धरी साइंस मेला सरकारी सीनियर सैकेंडरी स्कूल बटाला ग्रंथिया विखे ऑर्गेनाइज़ किया गया है, जिस विच बटाला 2 ब्लॉक के कुल 20 स्कूलों विचों स्कूल पद्धर ते फस्ट आया मॉडल प्रदर्शित किया गया है। आओ असी आप सबनू इस साइंस मेले दीआं कुछ झलकियां दिखाईए। बेटा केड़ा स्कूल अपना पुत्र? केड़ा बेटा मॉडल अपना? ऑक्सीजन इज नेसेसरी फॉर कमर्शियल। ओके, तुहाडी जजमेंट बेटा हो चुकी? यस सर। वेरी गुड। लो जी, जरन लई हवा जरूरी है, इहदे लई बच्ची ने बड़ा सोहना मॉडल पेश किया आ। जजमेंट नाल दी नाल चल रही है, बेटी की जजमेंट हो चुकी है। ये साडा सैकेंड मॉडल। हाँ जी बेटा, की नाम अपना, केड़ा स्कूल? सर नाम अनु, सरकारी कन्या सीनियर सेकेंडरी स्मार्ट स्कूल कैंपटाला। ओके, की जिहड़ा केड़ा मॉडल बेटा लैके आए आपां? प्रकाश का परिवर्तन। प्रकाश का परिवर्तन, जजमेंट होगी बेटा? सो ये प्रकाश के परिवर्तन नूं प्रदर्शित करने वाला मॉडल बेटी ने बनाया, बड़ा सोहना, बड़ा सैल्फ स्पीकिंग मॉडल। बेटा थोड़ा करके दिखाओ परफॉर्म लेजर की हेल्प ना। ओके, जिन्ने डिग्री ते कौन गई आ उन्ने डिग्री ते कौन वापस आ रही है। वेरी गुड, मतलब अपातीकरण ते परिवर्तित करण सेम कौन ते बराबर जा रही है वापस। वेरी गुड बेटा, वेरी गुड। हाँ जी, ये साड़ी नेक्स्ट क्रिया। बेटा केड़ा स्कूल अपना? सरकारी मिडल स्कूल खतीब। ताड़ी बेटा होगी किरिया? ओके, प्रकाश का वर्ण विखेपण सी। सो बेटे ने प्रकाश का वर्ण विखेपण के प्रकाश सत रंगा टुटदा उहदे बारे किरिया बनाई। तेरा बेटा केड़ा स्कूल है? कंडियाल। केड़ा बेटा मॉडल अपना? बिजली चुंबक। बिजली चुंबक बनाई बेटे ने, ठीक है जी बेटा, वेरी गुड। तेरा बेटा केड़ा स्कूल है? इलेक्ट्रोस्कोप। ओके ठीक है, बेटी ने इलेक्ट्रोस्कोप का मॉडल तैयार किया वा। पुत्र केड़ा स्कूल तुहाडा? गवर्नमेंट सीनियर सेकेंडरी स्मार्ट स्कूल तुपसड़ी। तुपसड़ी तों। की नाम बेटा तुहाडा? किरणदीप कौर। किरणदीप कौर, किरणदीप कौर बेटी ने इलेक्ट्रोस्कोप का मॉडल बनाया। हाँ जी बेटा, तुहाडा की नाम? आरती। केड़ा बेटा स्कूल? गवर्नमेंट गर्ल्स सीनियर सेकेंडरी स्मार्ट स्कूल कैंप बटाला। कैंप बटाला तो, वेरी गुड। केड़ा मॉडल बनाया बेटा? कब्जेदार जोड़ दा ध्यान करना। कब्जेदार जोड़, वेरी गुड, वेरी गुड बेटा। हाँ जी पुत्र, तुहाडा केड़ा मॉडल? घुलनशील ते अघुलनशील पदार्थां दा अध्ययन करना। ओके, वेरी गुड। की नाम बेटा तेरा? नवजोत सिंह। नवजोत सिंह, वेरी गुड, बड़ा सोहना बच्चों ने घुलनशील तो अघुलनशील पदार्थों के अध्ययन का मॉडल तैयार किया है। हाँ जी बेटा, तुहाडा की नाम है, केड़ा स्कूल? मेरा नाम नवनीत कौर है, स्कूल सरकारी मिडल स्कूल। सरकारी मिडल स्कूल धीर। वेरी गुड। तो बेटा केड़ा मॉडल बनाया जी? ओके ओके, रगड़ बल तल के सुभा से निर्भर करता है, तो सरकनशील रगड़ में जानना। वेरी गुड, ठीक है, बैठो बेटा। हाँ जी पुत्र, की नाम तुहाडा? ਕਿਹੜਾ ਬੇਟਾ ਸਕੂਲ ਆਪਣਾ? ਗਵਰਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਟਾਲਾ ਗ੍ਰੰਥੀਆਂ। ਬਟਾਲਾ ਗ੍ਰੰਥੀਆਂ। ਤੁਸੀਂ ਪਾਰਦਰਸ਼ੀ, ਅਪਾਰਦਰਸ਼ੀ ਅਤੇ ਅਲਪ ਪਾਰਦਰਸ਼ੀ? ਹਾਂਜੀ। ਠੀਕ ਹੈ ਜੀ, ਵੈਰੀ ਗੁੱਡ। ਹੋ ਗਈ ਬੇਟਾ ਤੁਹਾਡੀ ਜਜਮੈਂਟ? ਹਾਂਜੀ। ਵੈਰੀ ਗੁੱਡ। ਤਾਪ ਦੀ ਚਾਲਨ ਵਿਧੀ ਦਾ ਅਧਿਐਨ ਕਰਨਾ, ਉਦੋਂ ਬਾਅਦ ਤੋਂ ਮਾਡਲ ਬਣਾਇਆ ਬੇਟੀ ਨੇ। ਹਾਂਜੀ ਬੇਟਾ, ਕੀ ਨਾਮ ਤੁਹਾਡਾ? ਮਹਿਕਦੀਪ ਕੌਰ। ਬੇਟਾ ਤੁਹਾਡੇ ਗਾਈਡ ਟੀਚਰ ਕੌਣ ਆ? ਜੋਗਿੰਦਰਜੀਤ ਸਿੰਘ। ਸਰਦਾਰ ਜੋਗਿੰਦਰਜੀਤ ਸਿੰਘ। ਅੱਛਾ, ਇਹ ਤੁਸੀਂ ਮਾਡਲ ਹੋ ਗਈ ਜਜਮੈਂਟ ਬੇਟਾ ਤੁਹਾਡੀ? ਠੀਕ ਹੈ, ਕੀ ਮਾਡਲ ਦੇ ਬਾਰੇ ਦੱਸੋ ਥੋੜ੍ਹਾ। ਸਰ ਇਹਦੇ ਵਿੱਚ ਜਿਹੜੀ ਚਾਲਨ ਵਿਧੀ ਆ ਉਹਦਾ ਅਧਿਐਨ ਕੀਤਾ। ਤਾਪ ਦੀ ਚਾਲਨ ਵਿਧੀ ਦਾ ਅਧਿਐਨ ਕੀਤਾ। ਜਜਮੈਂਟ ਹੋ ਚੁੱਕੀ ਤੁਹਾਡੀ? ਚਲੋ, ਵੈਰੀ ਗੁੱਡ। ਹਾਂਜੀ ਬੇਟਾ, ਤੁਹਾਡਾ ਕੀ ਨਾਂ ਆ? ਸੁਖਵਿੰਦਰ ਸਿੰਘ। ਸੁਖਵਿੰਦਰ ਸਿੰਘ, ਕਿਹੜਾ ਸਕੂਲ ਪੁੱਤਰ? ਗਵਰਨਮੈਂਟ ਮਿਡਲ ਸਕੂਲ ਬੋਇਜ਼ ਕੈਂਪ। ਕੈਂਪ ਬੋਇਜ਼, ਕੀ ਬਣਾਇਆ ਬੇਟਾ? ਸਰ ਜੀ ਆਪਾਂ ਦੋ ਚੀਜ਼ਾਂ ਬਣਾਈਆਂ, ਇਸ ਵਹਿਣ ਦੀ ਕਿਰਿਆ ਵਾ
ਓਕੇ ਸਵਹਿਣ ਉੱਚ ਕਰਨਾ ਹੈ ਹਵਾ 'ਚ ਇੱਕ ਦਰਵਾਜ਼ਾ ਜੀ ਓਕੇ ਸਵਹਿਣ ਠੀਕ ਹੈ ਤਾਪ ਸੰਚਾਰ ਦੀ ਸਵਹਿਣ ਵਿਧੀ ਹਾਂਜੀ ਬੇਟਾ ਤੁਹਾਡਾ ਕੀ ਨਾਮ ਮੇਰਾ ਨਾਮ ਹਰਪ੍ਰੀਤ ਕੌਰ ਹੈ ਮੇਰੇ ਸਕੂਲ ਦਾ ਨਾਮ ਸਰਕਾਰੀ ਮਿਡਲ ਸਕੂਲ ਬੈਲੂਵਾਲ ਹੈ ਮੇਰੀ ਕਿਰਿਆ ਦਾ ਨਾਮ ਵਿਸਥਾਪਨ ਕਿਰਿਆ ਦਾ ਅਧਿਐਨ ਕਰਨਾ ਵਿਸਥਾਪਨ ਕਿਰਿਆ ਬੇਟੀ ਨੇ ਵਿਸਥਾਪਨ ਕਿਰਿਆ ਦਾ ਮਾਡਲ ਤਿਆਰ ਕੀਤਾ ਜੀ ਐਕਟੀਵਿਟੀ ਹੈ ਵਿਸਥਾਪਨ ਕਿਰਿਆ ਦੀ ਠੀਕ ਹੈ ਕਾਪਰ ਸਲਫੇਟ ਘੋਲ ਦੇ ਵਿੱਚ ਜਦੋਂ ਆਇਰਨ ਦਾ ਕਿੱਲ ਪਾਇਆ ਅਤੇ ਕਿਹਨੂੰ ਕਿਸ ਨੇ ਵਿਸਥਾਪਨ ਕਰਨਾ ਵਾ ਇਹ ਬੇਟੀ ਨੇ ਬਾਖੂਬੀ ਆਪਣੀ ਕਿਰਿਆ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੈਰੀ ਗੁੱਡ ਹਾਂਜੀ ਬੇਟਾ ਕੀ ਨਾਮ ਤੁਹਾਡਾ ਸ਼ਰਨਜੀਤ ਕੌਰ ਕਿਹੜਾ ਸਕੂਲ ਗੌਰਮੈਂਟ ਮਿਡਲ ਸਕੂਲ ਮਿਸ਼ਰਪੁਰੇ ਕਿਹੜਾ ਮਾਡਲ ਬੇਟਾ ਤੇਰਾ ਜਾਲਣ ਲਈ ਹਵਾ ਵੈਰੀ ਗੁੱਡ ਬੈਠੋ ਬੇਟਾ ਇਹ ਮਲਕਪੁਰ ਤੋਂ ਬੇਟੀ ਦੀ ਜੱਜਮੈਂਟ ਚੱਲ ਰਹੀ ਹੈ ਸਾਡੇ ਬਟਾਲਾ 1 ਬਲੋਕ ਦੇ ਜੱਜਸ ਸਾਇੰਸ ਮਾਸਟਰ ਸ਼੍ਰੀ ਅਜੇ ਕੁਮਾਰ ਜੀ ਅਤੇ ਨਾਲ ਸਾਇੰਸ ਮਿਸਟਰਸ ਮੈਡਮ ਰਵੀ ਰੁਪਿੰਦਰ ਜੀ ਜੱਜ ਦੀ ਭੂਮਿਕਾ ਨਿਭਾ ਰਹੇ ਆ ਸਾਡੇ ਜੱਜਸ ਆਪਣੇ ਵੱਖ ਵੱਖ ਸਕੂਲਾਂ ਤੋਂ ਸਟੂਡੈਂਟਸ ਦੀ ਜੱਜਮੈਂਟ ਕਰ ਰਹੇ ਆ ਉਹਨਾਂ ਨੂੰ ਨਾਨ ਰਿਲੇਟਡ ਕੁਐਸਚਨਸ ਵੀ ਪੁੱਛ ਰਹੇ ਆ ਇਹ ਸਾਡੇ ਬਟਾਲਾ 2 ਬਲੋਕ ਦੇ ਸਾਇੰਸ ਦੇ ਬੀ ਐਮ ਸ਼੍ਰੀ ਰਜਨੀਸ਼ ਕੁਮਾਰ ਜੀ ਉਹ ਨਾਲ ਦੀ ਨਾਲ ਸਾਡੇ ਸਟੂਡੈਂਟਸ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ ਤਾਂ ਕਿ ਸਟੂਡੈਂਟਸ ਆਪਣੀ ਪਰਫੋਰਮੈਂਸ ਬੈਸਟ ਦੇ ਸਕਣ ਰਜਨੀਸ਼ ਕੁਮਾਰ ਬੜੇ ਹੀ ਕਾਬਿਲ ਬੀ ਐਮ ਸਾਡੇ ਗੁਰਦਾਸਪੁਰ ਟੀਮ ਦੇ ਵਨ ਆਫ ਦਾ ਬੈਸਟ ਬੀ ਐਮ ਹਮੇਸ਼ਾ ਆਪਣੀ ਕਾਬਲੀਅਤ ਦੇ ਅਕੋਰਡਿੰਗ ਟੀਮ ਵਿੱਚ ਆਪਣੀ ਪਰਫੋਰਮੈਂਸ ਦਿੰਦੇ ਰਹਿੰਦੇ ਨੇ ਇਹ ਇਸ ਟਾਈਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੁੱਲਰ ਦੇ ਮਿਡਲ ਵਿੰਗ ਦੇ ਸਟੂਡੈਂਟਸ ਆਪਣੀ ਕਿਰਿਆ ਦੀ ਨੁਮਾਇਸ਼ ਕਰ ਰਹੇ ਨੇ ਕਿਰਿਆ ਨੂੰ ਪ੍ਰਦਰਸ਼ਿਤ ਕਰ ਰਹੇ ਨੇ ਸਾਡੇ ਜੱਜਸ ਦੇ ਸਾਹਮਣੇ ਇੱਕ ਮਿੰਨੀ ਮੋਬਾਈਲ ਪ੍ਰੋਜੈਕਟਰ ਬਣਿਆ ਹੈ ਜੀ ਹਾਂਜੀ ਬੇਟਾ ਕੀ ਨਾਮ ਤੁਹਾਡਾ ਜਸ਼ਨਪ੍ਰੀਤ ਸਿੰਘ ਵੈਰੀ ਗੁੱਡ ਬੇਟਾ ਕੀ ਐਕਟੀਵਿਟੀ ਤੁਹਾਡੀ ਸਰ ਮਿੰਨੀ ਪ੍ਰੋਜੈਕਟਰ ਕਿੱਦਾਂ ਕਰੋਗੇ ਦੱਸੋ ਥੋੜ੍ਹਾ ਬਲਬ ਕਿਸ ਜਗ੍ਹਾ ਤੇ ਲਾਇਆ ਇਹਦੀ ਜਗ੍ਹਾ ਕੁਛ ਹੋਰ ਵੀ ਲਗਾ ਸਕਦੇ ਆਪਾਂ ਸਰ ਹਾਂਜੀ ਕੀ ਲਗਾ ਸਕਦੇ ਇਹਦੀ ਜਗ੍ਹਾ ਤੇ ਮੈਗਨੀਫਾਈਂਗ ਗਲਾਸ ਉੱਤਲ ਲੈਂਸ ਲਗਾਇਆ ਜਾ ਸਕਦਾ ਹੈ ਅਤੇ ਤੁਸੀਂ ਗਲਾਸ ਦੇ ਵਿੱਚ ਇਹ ਬਲਬ ਦਾ ਵਿੱਚ ਕੀ ਪਾਣੀ ਭਰਿਆ ਬੇਟਾ ਓਕੇ ਮੀਨਿੰਗ ਇਹ ਐਜ਼ ਏ ਵਰਕ ਕਰ ਰਿਹਾ ਮੈਗਨੀਫਾਈਂਗ ਗਲਾਸ ਵੈਰੀ ਗੁੱਡ ਵੈਰੀ ਗੁੱਡ ਬੇਟਾ ਹਾਂਜੀ ਇਹ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਾਰਾਗੜ੍ਹ ਬਟਾਲਾ 2 ਬਲੋਕ ਦਾ ਬੜਾ ਹੀ ਇੱਕ ਵਧੀਆ ਸਕੂਲਾਂ ਦੇ ਵਿੱਚ ਸਕੂਲ ਆਉਂਦਾ ਤਾਰਾਗੜ੍ਹ ਵੀ ਅਤੇ ਇਹਨਾਂ ਦੇ ਬੱਚਿਆਂ ਨੇ ਮਾਡਲ ਬਣਾਇਆ ਨਾਲ ਆਪਣੇ ਸਕੂਲ ਦਾ ਫਲੈਕਸ ਵੀ ਬਣਾ ਕੇ ਲੈ ਕੇ ਆਏ ਆ ਹਾਂਜੀ ਬੱਚੇ ਉਹ ਕੀ ਮਾਡਲ ਬਣਾ ਕੇ ਆਏ ਆ ਬਾਇਓ ਟਾਇਲਟ ਓਕੇ ਵੈਰੀ ਗੁੱਡ ਬਿਲਕੁਲ ਵਿਲੱਖਣ ਪ੍ਰੋਜੈਕਟ ਆ ਬੱਚਿਆਂ ਦਾ ਇਹ ਆਮ ਤੋਂ ਹਟ ਕੇ ਇੱਕੋ ਫਰੈਂਡਲੀ ਪ੍ਰੋਜੈਕਟ ਬਣਾਇਆ ਬੱਚਿਆਂ ਨੇ ਸੋ ਬੇਟਾ ਕਿਸ ਤਰ੍ਹਾਂ ਕਰਦਾ ਵਰਕ ਇਹ ਗੈਸ ਵੀ ਬਣਦੀ ਹੈ ਜਿਸ ਦਾ ਨਾਮ ਹੁੰਦਾ ਹੈ
ਮੀਥੇਨ ਗੈਸ ਹੈ। ਮੀਥੇਨ ਗੈਸ ਇਹ ਘਰਾਂ ਵਿੱਚ ਖਾਣਾ ਬਣਾਉਣ ਦੇ ਲਈ ਵੀ ਵਰਤੀ ਜਾਂਦੀ ਹੈ ਅਤੇ ਇਹ ਈਕੋ ਫਰੈਂਡਲੀ ਗੈਸ ਹੁੰਦੀ ਹੈ। ਇਸ ਵਿੱਚ ਜੋ ਆਪਾਂ ਇੱਕ ਵਾਰ ਫਲੱਸ਼ ਆਊਟ ਕਰਦੇ ਹਾਂ ਉਸ ਵਿੱਚ ਜੋ ਪਾਣੀ ਹੁੰਦਾ ਹੈ ਉਹ ਇਸ ਟੈਂਕ ਵਿੱਚ ਕਲੋਰੀਨੇਸ਼ਨ ਹੁੰਦਾ ਹੈ, ਫਿਰ ਉਸ ਟੈਂਕ ਵਿੱਚ ਇਸ ਟੈਂਕ ਵਿੱਚ ਜਾਂਦਾ ਹੈ ਜਿਸ ਵਿੱਚ ਨਾਈਟ੍ਰੋਜਨ ਪਾਈ ਹੁੰਦੀ ਹੈ ਜਿਸ ਨਾਲ ਉਹ ਸਾਰੇ ਜਰਮ ਐਨਓਰਬਿਕ ਬੈਕਟੀਰੀਆ ਮਰ ਜਾਂਦੇ ਆ। ਫਿਰ ਸਰ ਜੀ ਇਹ ਪਾਣੀ ਸਾਡੇ ਖੇਤਾਂ ਵਿੱਚ ਜਾਂਦਾ ਵਾ, ਸਾਡੇ ਘਰਾਂ ਵਿੱਚ ਜਾਂਦਾ ਵਾ, ਜਿਸ ਨਾਲ ਸਾਨੂੰ ਨੈਚੁਰਲ ਫਸਲਾਂ ਮਿਲਦੀਆਂ। ਜਿਹੜੀਆਂ ਫਸਲਾਂ ਆਪਾਂ ਜਿਹੜੀ ਖਾਦ ਆਪਾਂ ਖੇਤਾਂ 'ਚ ਪਾਉਂਦੇ ਹਾਂ ਨਾ ਰਸਾਇਣਿਕ ਖਾਦਾਂ, ਉਹਨਾਂ ਸਾਨੂੰ ਬਿਮਾਰੀ ਵਾਲੀ ਫਸਲਾਂ ਮਿਲਦੀਆਂ ਜਿਹਨਾਂ ਆਪਾਂ ਬਿਮਾਰ ਹੋ ਸਕਦੇ। ਸਰ ਜੀ ਇਹਨਾਂ 'ਚ ਵੇਸਟ ਆ ਜਿਹੜਾ ਘਰਾਂ ਵਿੱਚ ਆਪਾਂ ਪਾਣੀ ਯੂਜ਼ ਕਰਦੇ ਉਹ ਵੇਸਟ ਹੁੰਦਾ ਹੈ, ਜਿਹਦੇ ਨਾਲ ਉਹ ਪਾਪਾਂ ਰਾਹੀਂ ਪਾਈਪ ਰਾਹੀਂ ਫਿਰ ਉਹਦਾ ਮੋੜ ਚੱਕਣ ਹੋ ਕੇ ਫਿਰ ਪਾਈਪ ਰਾਹੀਂ ਫਿਰ ਉਹਦਾ ਮੋੜ ਚੱਕਣ ਫਿਰ ਇੱਥੇ ਆ ਜਾਂਦਾ, ਫਿਰ ਇਸ ਤੋਂ ਇਹ ਪਾਣੀ ਡਾਈਜੈਸਟਿਵ ਟੈਂਕ ਵਿੱਚ ਚਲਾ ਜਾਂਦਾ, ਇਸ ਤੋਂ ਇਹ ਕਲੋਰੀਨੇਸ਼ਨ ਹੋ ਕੇ ਫਿਰ ਇਸ ਵਿੱਚ ਹੀ ਆ ਜਾਂਦਾ। ਓਕੇ, ਮੇਰੇ ਟੈਂਕ ਜਿਹੜਾ ਸਾਡੀ ਟੋਇਲਟ ਦਾ ਵਾਟਰ ਆ ਉਹਨੂੰ ਤੁਸੀਂ ਬਕਾਇਦਾ ਕਲੋਰੀਨੇਸ਼ਨ ਕਰਕੇ ਬੈਕਟੀਰੀਆ ਫਰੀ ਕਰਕੇ ਅਤੇ ਫਿਰ ਆਪਣੇ ਖੇਤਾਂ ਦੀ ਸਿੰਚਾਈ ਲਈ ਵਰਤ ਰਹੇ ਹੋ। ਵੈਰੀ ਗੁੱਡ, ਮੀਨੀ ਕਿ ਇਹਦੇ ਨਾਲ ਉਹਨਾਂ ਦੀ ਜਿਹੜੀ ਖਾਦਾਂ ਦੀ ਪੂਰਤੀ ਵੀ ਪ੍ਰੋਪਰ ਹੁੰਦੀ ਰਹੇਗੀ, ਜਿਹੜੀ ਆਪਾਂ ਬਾਹਰੋਂ ਖਾਦਾਂ ਪਾਉਂਦੇ ਹਾਂ ਉਹ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ ਵਾ ਅਤੇ ਇੱਕ ਹਿਸਾਬ ਦੀ ਇਹ ਮਤਲਬ ਵਧੀਆ ਖਾਦ ਬਣ ਜਾਂਦੀ ਹੈ। ਵੈਰੀ ਗੁੱਡ, ਵੈਰੀ ਗੁੱਡ ਬੇਟਾ, ਬਹੁਤ ਹੀ ਵਧੀਆ ਵਿਲੱਖਣ। My name is Shabnam. I did in Government Girls Senior Secondary Smart School Gandhi Nagar Camp Batala District Gurdaspur. ਮੇਰੀ ਕਿਰਿਆ ਦਾ ਨਾਮ ਹੈ ਸਮਤਲ ਦਰਪਣ ਵਿੱਚ ਪ੍ਰਤੀਬਿੰਬ ਦੀ ਸਥਿਤੀ ਨਿਰਧਾਰਿਤ ਕਰਨਾ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ ਕਿ ਸਾਡੇ ਕੋਲ ਇੱਕ ਸਮਤਲ ਦਰਪਣ ਹੈ, ਇੱਕ ਚੈਸ ਬੋਰਡ ਹੈ। ਹੁਣ ਅਸੀਂ ਇਹ ਪਤਾ ਕਰਾਂਗੇ ਕਿ ਸਮਤਲ ਦਰਪਣ ਵਾਕਈ ਹੀ ਡਬਲ ਦੂਰੀ ਉੱਤੇ ਚੀਜ਼ ਹੁੰਦਾ ਹੈ। ਮੇਰੇ ਕੋਲ ਇੱਕ ਮੋਮਬੱਤੀ ਹੈ, ਮੈਂ ਮੋਮਬੱਤੀ ਨੂੰ 1, 2, 3 ਤੀਸਰੇ ਬਲੋਕ ਦੇ ਵਿੱਚ ਰੱਖਿਆ ਹੈ, ਪਰ ਜਿਹੜਾ ਸਮਤਲ ਦਰਪਣ ਹੈ ਉਹ ਇਸ ਨੂੰ 6ਵੇਂ ਬਲੋਕ ਵਿੱਚ ਵਿਖਾ ਰਿਹਾ ਹੈ, ਜਿਵੇਂ ਕਿ 1, 2, 3, 4, 5, 6। ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਜਿਹੜਾ ਸਮਤਲ ਦਰਪਣ ਹੈ ਉਹ ਸਾਨੂੰ ਇੱਕ 'ਤੇ ਸਿੱਧੀ ਰੇਖਾ ਵਿੱਚ ਚੀਜ਼ ਵਿਖਾਉਂਦਾ ਹੈ ਅਤੇ 1 'ਤੇ ਡਬਲ ਦੂਰੀ ਉੱਤੇ ਵਿਖਾਉਂਦਾ ਹੈ, ਪਰ ਜਿਹੜੇ ਉੱਤਲ ਅਤੇ ਅਵਤਲ ਦਰਪਣ ਹੁੰਦੇ ਹਨ ਉਹ ਸਾਨੂੰ ਉਲਟਾ ਜਾਂ ਛੋਟਾ ਵੱਡਾ ਦਿਖਾਉਂਦੇ ਹਨ। ਇਸ ਕਰਕੇ ਜਿਹੜਾ ਸਮਤਲ ਦਰਪਣ ਹੈ ਉਹ ਸਾਨੂੰ ਸਿੱਧੀ ਰੇਖਾ ਵਿੱਚ ਹੀ ਚੀਜ਼ ਵਿਖਾਉਂਦਾ ਹੈ। ਇਹ ਦਰਪਣ ਸਾਡੇ ਘਰਾਂ ਵਿੱਚ ਵੀ ਲੱਗੇ ਹੋਏ ਨੇ। ਚਲੋ ਇਹ ਦੱਸੋ ਮੈਨੂੰ, ਦਰਪਣ ਤੋਂ 1, 2, 3 ਬਲੋਕਸ 'ਤੇ ਮੈਂ ਮੋਮਬੱਤੀ ਰੱਖੀ, ਠੀਕ ਹੈ, ਤਾਂ ਦਰਪਣ ਦੇ ਅੰਦਰ ਕਿੰਨੇ ਬਲੋਕਾਂ 'ਤੇ ਬਣ ਰਹੀ ਹੈ? ਬਿਲਕੁਲ, ਅੰਦਰ ਵੀ 3 ਬਲੋਕਾਂ 'ਤੇ ਆ, ਇੱਧਰ ਵੀ 3 ਬਲੋਕਾਂ 'ਤੇ, ਮਤਲਬ ਡਿਸਟੈਂਸ ਦਰਪਣ ਤੋਂ ਲੈਫਟ ਸਾਈਡ 'ਤੇ ਲੈ ਲਓ ਬਾਹਰ ਬਾਹਰ ਜਾਂ ਅੰਦਰ ਬਾਹਰ ਸੇਮ ਰਹੇਗਾ, ਮਤਲਬ। ਅਤੇ ਇਹ ਮੈਨੂੰ ਦੱਸ ਬੇਟਾ, ਇਮੇਜ ਦਾ ਸਾਈਜ਼ ਵਧੂਗਾ ਘਟੂਗਾ ਕਿ ਕੀ ਸਮਤਲ ਦਰਪਣ 'ਚ? ਸਮਤਲ ਦਰਪਣ 'ਚ ਇਹਦਾ ਸਾਈਜ਼ ਓਨਾ ਹੀ ਰਹਿਣਾ ਜਿੰਨਾ ਕੁ ਹੈਗਾ। ਵੈਰੀ ਗੁੱਡ, ਓਨਾ ਹੀ ਰਹੇਗਾ ਸਾਈਜ਼, ਠੀਕ ਹੈ। ਉੱਤਲ ਦਰਪਣ ਦੇ ਵਿੱਚ ਜਿਹੜਾ ਇਹਦਾ ਸਾਈਜ਼ ਆ ਉਹ ਘੱਟ ਜਾਏਗਾ। ਕਿਹਦੇ 'ਚ ਘਟੇਗਾ? ਉੱਤਲ ਦਰਪਣ 'ਚ। ਅਤੇ ਅਵਤਲ 'ਚ? ਅਵਤਲ 'ਚ ਜਿਹੜਾ ਵਾ ਇਹ ਉਲਟੀ ਦਿਖਾਈ ਦੇ ਰਹੀ। ਹਾਂ ਠੀਕ ਹੈ ਪੁੱਤਰ, ਤੁਸੀਂ ਕਿਰਿਆ ਨੂੰ ਬਹੁਤ ਸੋਹਣਾ ਬਣਾਇਆ ਵਾ, ਅਤੇ ਚਲੋ ਬਹੁਤ ਵਧੀਆ, ਵੈਰੀ ਗੁੱਡ, ਬਹੁਤ ਵਧੀਆ। ਇਹ ਸੀ ਸਾਡੀ ਬੇਟੀ, ਕੀ ਨਾਮ ਬੇਟਾ ਦੱਸਿਆ ਸੀ? ਸ਼ਬਨਮ ਬੇਟੀ ਨੇ ਬੜੀ ਵਧੀਆ ਐਕਟੀਵਿਟੀ ਤਿਆਰ ਕੀਤੀ ਹੈ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਕੈਂਪ ਬਟਾਲਾ। ਵੈਰੀ ਗੁੱਡ, ਬਹੁਤ ਵਧੀਆ ਪੁੱਤਰ, ਗੁੱਡ।